ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਹੈਗੀ ਜੀ 19 ਜਨਵਰੀ 2021। ਪਿੰਡ ਚਕੋਹੀ ਤੋਂ ਟਰੈਕਟਰ ਰੈਲੀ ਕੱਢੀ ਜਾ ਰਹੀ ਹੈ ਜੀ। ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਵੀਰ ਟਰੈਕਟਰ ਲੈ ਕੇ ਪਹੁੰਚੇ ਨੇ। ਸਰੂ ਪਿੰਡ ਭਮੱਦੀ ਫੈਜ਼ਗੜ੍ਹ ਸਾਰੇ ਮੇਰੇ ਵੀਰ ਇੱਥੇ ਪਹੁੰਚੇ ਨੇ ਆਪਣੇ ਆਪਣੇ ਟਰੈਕਟਰ ਲੈ ਕੇ। ਸਾਰਿਆਂ ਦਾ ਅਸੀਂ ਪਿੰਡ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। 5-6 ਪਿੰਡਾਂ ਦੇ ਵਿੱਚ ਅੱਜ ਟਰੈਕਟਰ ਰੈਲੀ ਕੱਢੀ ਜਾਊਗੀ। ਪਿੰਡ ਚਕੋਹੀ ਤੋਂ ਸਟਾਰਟ ਕਰਾਂਗੇ। ਬਹੁਤ ਸਾਰੇ ਟਰੈਕਟਰ ਪਹੁੰਚ ਚੁੱਕੇ ਨੇ। ਪਿੰਡ ਚਕੋਹੀ ਦੇ ਗਰਾਊਂਡ 'ਚ ਖੜੇ ਨੇ ਜੀ। ਇੱਥੋਂ ਆਪਾਂ ਰੈਲੀ ਸਟਾਰਟ ਕਰਨੀ ਆ।
ਕੱਢ ਲੈ